40 ਹੀ ਇੱਥੇ ਵਧਾਵਾ ਸੀ ਬਹੁਤ ਤਕੜਾ ਬੰਦਾ ਰਹਿੰਦਾ ਜੀ ਉਹਦੇ ਸੀ 5-7 ਮਰਬੇ ਸਭ ਤੋਂ ਵੱਡਾ ਜ਼ਿਮੀਦਾਰ ਜਿਹੜਾ ਸੀ ਦਾ ਵਧਾਵਾ ਸਿੰਘ ਸੀ ਵਧਾਵਾ ਸਿੰਘ ਉਹਦੇ ਕੋ ਬੈਤ ਹੁੰਦਾ ਸੀ ਉਂਗਲਰ ਦਾ ਅੱਛਾ ਤੇ ਮੋਠ ਲੱਗੀ ਸੀ ਉਹਨੇ ਇੱਕ ਇਧਰ ਮਾਰਨਾ ਆ ਰੀੜ ਦੀ ਹੱਡੀ ਦੀ ਇੱਕ ਇਧਰ ਅੱਛਾ ਨਾਲ ਮਾਸ ਕਪੜੇ ਦੇ ਸਣੇ ਆ ਜਾਣ ਉਹਨੇ ਕਹਿਣਾ ਰੋਜ਼ ਅਸ਼ਰ ਨੂੰ ਜਦੋਂ ਤੂੰ ਰੱਬ ਦੇ ਪੇਸ਼ ਹੋਇਆ ਤੇ ਤੈਨੂੰ ਅੱਲਾ ਨੇ ਪੁੱਛਣਾ ਇਹ ਉਹਨੇ ਕਹਿਣਾ ਜੀ ਵਧਾਵਾ ਸੀ ਉਹਨੇ ਇਨਸਾਫ ਕੀਤਾ जो बच्चे निके निके आने ना उन्हे वेखना गिद्दा लगिया मूह लिबड़े बुरे हाल देसी पिछले काम सीधे लोग उन्हें कहना इधर आओ इधर आओ इधर आओ इधर तला थे उधर मैया पहले तो तला खुला थी उतो पानी ले लेके तो मुंह तो आया मार मार सारे न्याणे आंदे किद्दा लौणियां मुंह तो पहले शीशा बखावना जिस वेले 47 दी वंड होई है हां जी ए उजाड़े जड़े पे हां जी ते आसे पासे पिंडां दे की हालात सी उस वेले पिंडां दे विच सुन ते खौफ ते डर क्यों नहीं सी रात नू ना जे इधर खड़कोया ना तो दुनिया भज गई पिंड चो ਵਾਲੇਕਮ ਜੀ ਇਸ ਵੇਲੇ ਅਸੀਂ ਪਿੰਡ 13/14 ਐਲ ਇਹਨੂੰ 13 ਮਾੜੀ ਵੀ ਕਹਿੰਦੇ ਨੇ ਅਤੇ ਇਹਦਾ ਪੁਰਾਣਾ ਨਾਂ ਜਿਹੜਾ ਹੈ ਉਹ ਚਾਂਦਪੁਰ ਹੈ ਸਟੇਸ਼ਨ ਜਿਹੜਾ ਇਹਨੂੰ ਲੱਗਦਾ ਹੈ ਉਹ ਕੱਸੋਵਾਲ ਹੈ ਤਹਿਸੀਲ ਇਹਦੀ ਚੀਚਾਵਤਨੀ ਹੈ ਜ਼ਿਲ੍ਹਾ ਸਾਹੀਵਾਲ ਹੈ ਪੁਰਾਣਾ ਨਾਂ ਇਹਦਾ ਜਿਹੜਾ ਉਹ ਮਿੰਟ ਗੁਮਰੀ ਸੀ ਦਾ ਅਤੇ ਅਸੀਂ ਇਸ ਵੇਲੇ ਉਸ ਪਿੰਡ ਦੇ ਵਿੱਚ ਮੌਜੂਦ ਹਾਂ और साढ़े नाल एक ऐसे बुजुर्ग ने कि जिन्हों की इस वेले उम्र जड़ी है तकरीबन कोई 90 साल उम्र है और ये वो लोग ने जेड़े समझ लो कि पुराने वक्तों जिन्हों इन्होंने देखा वा उस हयाती हंडाया वा ये सानू वो गल्लां इन्हों को पता लगदियां जड़ियां किताबां च नहीं मिलदियां और ये वो सच है जिहड़ा इन्हां दे सीनियां दे विच है ये किताबां वाला सच होर है जिहड़ा इन्हां दे कोले सच है वह होर है ये जिहड़े बजुर्ग ने साडे नाल ये जिस वेले बार जिहड़ी आबाद होई सी दी जिहनूं असीं गंजी बार कहिंदे आ इस गंजी बार दे विच अपना पिंड छड्ड के जक्कोपुर इन्हां दा पिंड सी जिहड़ा ज़िला जलंधर दे विच सी दा 1914 दे विच इन्हां दे जिहड़े वड़के जिहड़े आ उह इस ज़िला साहीवाल दे विच आए सी और उस वेले इन्हां दा पिंड सी दा साहीवाल दे नेड़े 49-5L उत्थे आ के इह बैठे सी दे ते जिस वेले 47 दी वंड होई है उस वेले इन्हां ने अपनी अखां दे नाल देखिया उन्हां परिवारां नूं जांदियां होयां उन्हां सिखां नूं इत्थों जांदियां होयां और इन्हां दे कोले बहुत सारियां कहानियां वो किहड़े हालातां दे विच गए एक पासे तो वह लोग सी दे जिहड़े लुटन खोहण वाले सी दे एक पासे कोई इहो जिहे बजुर्ग भी सी दे जिन्हां ने उन्हां दी मदद कीती उन्हां नूं पनाह दित्ती ते उन्हां नूं खैर दे नाल इत्थों वापस भेजिया ते इह बहुत सारियां गल्लां इन्हां दे कोले ते अज असीं उह सारियां गल्लां इन्हां दे नाल सांझियां करांगे ये सानू दसन दे कि उस वेले दे हालात की सी दे किस तरह की हयाती सी जिंदगी किस तरह की सी दी लोगों का एक दूसरे दे नाल मिल वर्तन की सी दा ये सारियां गल्लां अज इन्हां दे नाल असीं सांझियां करदे हां अस्सलाम वालेकुम बुजुर्गो वालेकुम सलाम हाँ जी की हाल है तुहाडा दावा सरकार रहमतां लै अच्छा तो नाँ की है तुहाडा बशीर अहमद बशीर अहमद तो तुहाडे अब्बा जी का नाँ की सी दा शेर अहमद
ਤੇ ਦਾਦਾ ਜੀ ਦਾ ਖੈਰ ਮੁਹੰਮਦ ਖੈਰ ਮੁਹੰਮਦ ਜੀ ਦਾ ਅੱਛਾ ਇਹ ਦੱਸੋ ਕਿ ਤੁਸੀਂ 47 ਵੇਲੇ ਕਿਹੜੇ ਪਿੰਡ ਦੇ ਵਿੱਚ ਸੀਦੇ ਜਦੋਂ ਸਨ 47 ਦੀ ਵੰਡ ਹੋਈ ਹੈ ਉਦੋਂ ਪਿੰਡ ਕਿਹੜਾ ਸੀ ਤੁਹਾਡਾ ਪਹਿਲੇ ਸਾਡੇ ਬਾਪ ਦਾਦੇ ਜ਼ਿਲ੍ਹਾ ਜਲੰਧਰ ਜ਼ਿਲ੍ਹਾ ਜਲੰਧਰ ਦਰਿਆ ਨੇ ਕਾਬੂ ਕੀਤਾ ਢਾਹ ਲਾਈ ਉਹ ਇਲਾਕਾ ਜਿਹੜਾ ਸੀ ਵਿੱਚ ਕਰ ਲਿਆ ਬਹੁਤ ਪਿੰਡ ਉਹ ਫਿਰ ਅੰਗਰੇਜ਼ ਦਾ ਜ਼ਮਾਨਾ ਸੀ ਇੰਡੀਆ ਔਰ ਪਾਕਿਸਤਾਨ ਰਲਵਾਂ ਸੀ ਉਦੋਂ ਅੱਡ ਅੱਡ ਨਹੀਂ ਸੀ ਉਹ ਫਿਰ ਅੰਗਰੇਜ਼ਾਂ ਨੇ ਚੱਕ ਕੇ ਅਤੇ ਬਾਹਰ ਗੰਜੀ ਵੱਜ ਨਹੀਂ ਕਿਹੜਾ ਪਿੰਡ ਸੀ ਉੱਥੇ ਜਲੰਧਰ ਦੇ ਵਿੱਚ ਤੁਹਾਡਾ ਜੱਕੋਪੁਰ ਜੱਕੋਪੁਰ ਅਤੇ ਕੀ ਹੋਇਆ ਕੀ ਸੀ ਤੁਹਾਨੂੰ ਕਿਉਂ ਉੱਥੋਂ ਆ ਗਿਆ ਉੱਠ ਕੇ ਉੱਥੇ ਦਰਿਆ ਨੇ ਵਿੱਚ ਕਰ ਲਿਆ ਅੱਛਾ ਦਰਿਆ ਨੇ ਢਾਹ ਲਾ ਕੇ ਵਿੱਚ ਕਰ ਲਿਆ ਅੱਛਾ ਉਹ ਜਿਵੇਂ ਜਿਵੇਂ ਢਾਹ ਲਾਉਂਦਾ ਗਿਆ ਦੁਨੀਆ ਬਾਹਰ ਨਿਕਲਦੀ ਗਈ ਉਹ ਜਿਵੇਂ ਜਿਵੇਂ ਬਾਹਰ ਨਿਕਲ ਗਿਆ ਫਿਰ ਜਗ੍ਹਾ ਹੀ ਨਹੀਂ ਰਹੀ ਪੂਰਾ ਪਿੰਡ ਹੀ ਉੱਥੇ ਉੱਠਿਆ ਆਇਆ ਸੀ ਪੂਰਾ ਪਿੰਡ ਅੱਛਾ ਜੱਕੋਪੁਰ ਮਢਾਲਾ ਫਤਿਹਪੁਰ ਰਾਪੁਰ ਕੰਨੀਆਂ ਬਾਈਆ ਗੁਜਰਾਂ ਦਾ ਬਾਈ ਪਿੰਡ ਇਹ ਸਾਰੇ ਦਰਿਆ ਬੁਰਦ ਹੋ ਗਏ ਸਾਰੇ ਦਰਿਆ ਬੁਰਦ ਹੋ ਗਏ ਅੰਗਰੇਜ਼ਾਂ ਨੇ ਚੱਕ ਕੇ ਇੱਧਰ ਲਿਆਂਦੇ ਇੱਧਰ ਲਿਆਣ ਕੇ ਫਿਰ ਉਹਨਾਂ ਨੇ ਇਹਨਾਂ ਨੂੰ ਨਾ ਤਰਲਾ ਤੁਰਲਾ ਕੀਤਾ ਵੀ ਇੱਥੇ ਤੁਸੀਂ ਜਗ੍ਹਾ ਤੁਹਾਨੂੰ ਦਿੰਦੇ ਹਾਂ ਅਤੇ ਤੁਸੀਂ ਆਪਦਾ ਮੌਜਾ ਕਰੋ ਅਤੇ ਅਸੀਂ ਖੁਰਾਕ ਵੀ ਦਿੰਦੇ ਹਾਂ ਜਿੰਨਾ ਚਿਰ ਫਸਲ ਨਾ ਹੋਏ ਉਹ ਫਿਰ ਉਹਨਾਂ ਨੇ ਜਹਾਜ਼ ਲਿਆਉਣਾ ਆਪਣਾ ਮੁੜੇ ਦਾਦੇ ਬਈ ਆਉਣਾ ਹੈਲੀਕਾਪਟਰ ਉੱਥੇ ਲਾ ਲੈਣਾ ਮੱਕੀ ਕਣਕ ਉੱਧਰ ਹੀ ਉੱਥੇ ਲਿਆ ਕੇ ਦੇਣੀ ਇੱਥੇ 49 ਦੀ ਗੱਲ ਕਰ ਰਹੇ ਅੱਛਾ ਤਾਂ ਤੁਸੀਂ ਉੱਧਰੋਂ ਫਿਰ ਤੁਹਾਨੂੰ ਅੰਗਰੇਜ਼ ਜਿਹੜੇ ਸੀ ਚੱਕ ਕੇ ਅਤੇ ਜ਼ਿਲ੍ਹਾ ਸਾਹੀਵਾਲ ਦੇ ਵਿੱਚ ਲਏ ਅਤੇ ਪਿੰਡ ਤੁਹਾਡਾ 49-5L ਉੱਥੇ ਆ ਕੇ ਤੁਹਾਡੇ ਵਟਕੇ ਆ ਗਏ ਦਾਦਾ ਆਇਆ ਹੋਣਾ ਤੁਹਾਡਾ ਹਾਂਜੀ ਦਾਦਾ ਉੱਥੇ ਆ ਕੇ ਅਤੇ ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਅੱਜ ਕਰੋ ਹਾਂ ਮਰੱਬੇ ਲੈ ਲਓ ਮਰੱਬੇ ਜਦੋਂ ਲੈ ਲਏ ਅਤੇ ਉਹ ਹੁਣ ਬਣਾਉਣ ਲੱਗ ਪਿਆ ਉਹਨਾਂ ਨੂੰ ਕਹੋ ਇਹ ਮਰੱਬੇ ਕਦੋਂ ਬਣੇ ਇਹ ਮਤਲਬ ਮਰੱਬੇ ਬਹੁਤ ਵੱਡੇ ਇਹ ਬਣੂ ਕਦੋਂ ਮੇਰੇ ਲੋਕ ਸਿੱਧੇ ਦੇਸੀ ਉਹ ਮੁੜ ਕੇ ਅੰਗਰੇਜ਼ ਬਾਅਦ 'ਚ ਆਇਆ ਉਹਨੇ ਕਿਹਾ ਇੱਕ ਕਮਰਾ ਬਾਹਰ ਉਹ ਭੱਜ ਗਿਆ ਵਿੱਚੋਂ ਉਹਨੇ ਕਿਹਾ ਅਸੀਂ ਲੈਂਦੇ ਕਿਉਂ ਅਗਲਾ ਸੂਤ ਨਹੀਂ ਆਉਣ ਡਿਆ ਅਜੇ ਦੋ ਕਿੱਲੇ ਬਣੇ ਨਹੀਂ ਅੱਜ ਕੱਲ੍ਹ ਤਾਂ ਲੋਕ ਮਰਲਾ ਲੱਭਦੇ ਉਦੋਂ ਮਰੱਬਾ ਛੱਡ ਕੇ ਚਲੇ ਗਏ ਜੀ ਉਦੋਂ ਪਾਲੀ ਨਹੀਂ ਪੁੱਛਦਾ ਕੌਣ ਅਤੇ ਉਹ ਗੰਜੀ ਬਾਹਰ ਉਹ ਫਿਰ ਉਹਨਾਂ ਨੇ ਕਿਹਾ ਚਲੋ ਠੀਕ ਹੈ ਉਹ ਮੁੜ ਕੇ ਇਹਨਾਂ ਨੇ ਜਦੋਂ ਬਣਾਉਣਾ ਸ਼ੁਰੂ ਕਰਤਾ ਫਿਰ ਕਹਿੰਦੇ ਖੂਹ ਕੱਢੋ ਇੱਥੇ ਪਾਣੀ ਦੀ ਲੋੜ ਪਾਣੀ ਲਿਆਉਣਾ ਗੱਡੇ 'ਤੇ ਘਾਹ ਆਉਂਦਾ ਪੱਟ ਕੇ ਅਤੇ ਵਿੱਚ ਦੇ ਲੈਣਾ ਮੂੰਹ ਦੇ ਪਰ ਚੱਪਲ ਨਹੀਂ ਸੀ ਗੱਡੇ 'ਤੇ ਵੀ ਘਾਹ ਰੱਖ ਲੈਣਾ ਘੜੇ ਰੱਖਣੇ ਕਾਹਰਿਓ ਲਿਆਉਣਾ ਪਾਣੀ ਉਹ ਜਦੋਂ ਭਰ ਲੈਣਾ ਅਤੇ ਵਿੱਚੋਂ ਪਾ ਦੇਣੇ ਅੱਛਾ ਘਾਹ ਅੱਛਾ ਜਦੋਂ ਉਛਲੇ ਅਤੇ ਘਾਹ 'ਚ ਵੱਜ ਕੇ ਫਿਰ ਵਿੱਚ ਆ ਜਾਏ ਦੇਸੀ ਕੰਮ ਉਹ ਫਿਰ ਇਸੇ ਤਰ੍ਹਾਂ ਉਹਨਾਂ ਲਿਆਉਣਾ ਅਤੇ ਚਾਰ ਝੁੱਗੇ ਜਿਹੜੇ ਸੀ ਉਹਨਾਂ ਨੇ ਫਿਰ ਪੀਣਾ ਇੰਨਾ ਜੰਗਲ ਸੀ ਕਿ ਜਦੋਂ ਬਾਹਰ ਜਾਂਦੇ ਸੀ ਨਾ ਪਰਾਂ ਪਿਸ਼ਾਬ ਸ਼ੋ ਕਰਨ ਅਤੇ ਆਵਾਜ਼ਾਂ ਮਾਰਦੇ ਮੈਂ ਫਲਾਨਿਆ ਤੂੰ ਕਿੱਥੇ ਵਾਲੇ ਕੋਈ ਆ ਬੈਠੇ ਆ ਤੂੰ ਇੱਥੇ ਲਾ ਕਰ ਜਾ ਤਾਂ ਕੋਲ ਬੈਠੇ ਜੰਗਲ ਪਾਣੀ ਇੰਨਾ ਜੰਗਲ ਸੀ ਯਾਨੀ ਇੰਨਾ ਸਰਕਾਰਨਾ ਅਤੇ ਜੰਗਲ ਦਰਿਆ ਦਾ ਪੇੜ ਸੀ ਇਸੇ ਤਰ੍ਹਾਂ ਕਰਦਿਆਂ ਹੌਲੀ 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 ਇਹਨਾਂ ਨੇ ਫਿਰ ਉਹ ਜਗ੍ਹਾ ਬਣਾਈ ਬਣਾ ਕੇ ਜਿਹੜੇ ਸੀ ਨਾ ਕੋਈ ਮਾੜੇ ਚੰਗੇ ਵਾਹਵਾ ਉਹਨਾਂ ਨੇ ਤਾਂ ਮਰੱਬਾ ਮਰੱਬਾ ਲੈ ਲਿਆ 50 ਚੋਂ 50-5L ਚੋਂ ਇੱਕ ਮਰੱਬਾ ਇੱਥੋਂ ਇੱਕ 50 ਚੋਂ ਉਹ ਥੋੜ੍ਹਿਆਂ ਘਰਾਂ ਨੇ ਲਿਆ ਬਾਕੀ ਮੁਕਰ ਗਏ ਨਹੀਂ ਅਸੀਂ ਲੈਣਾ ਉਹ ਲੈ ਕੇ ਅਤੇ ਉਹ ਆਪਦਾ ਬਾਤ ਕਰਦੇ ਨੇ ਅਤੇ ਇਹ ਦੁਨੀਆ ਨੇ ਇਸੇ ਤਰ੍ਹਾਂ ਚੱਲਦਾ ਚੱਲਦਾ ਕੰਮ ਤੋਂ ਪਹਿਲੀ ਇੱਥੋਂ ਤਾਂ ਹੀ ਪਹੁੰਚੀ ਕਿ ਅੱਜ ਲੰਘਦੀ ਅਤੇ ਤੁਸੀਂ ਇੱਥੇ ਜਦੋਂ ਆਏ ਆ ਆਏ ਤਾਂ ਵੱਡੇ ਹੀ ਹੋਣੇ ਆ ਹਾਂ ਅਤੇ ਤੁਹਾਡੀ ਜਿਹੜੀ ਉਮਰ ਹੈ 1935 ਦਾ ਤੁਹਾਡਾ ਜਿਹੜਾ ਜਨਮ ਆ ਜਿਹੜਾ ਹਾਂਜੀ ਉਹ ਤਾਂ ਇਸੇ ਪਿੰਡ ਦਾ ਹੀ ਹੋਣਾ ਨਾ ਹਾਂਜੀ 49-5L ਦਾ 49-5L ਦਾ ਅਤੇ ਫਿਰ ਪਿੰਡ ਦੇ ਬਾਰੇ ਦੱਸੋ ਕਿ ਪਿੰਡ ਦੇ ਵਿੱਚ ਕਿਹੜੀਆਂ ਕਿਹੜੀਆਂ ਬਰਾਦਰੀਆਂ ਸੀਗੀਆਂ 49-5L ਦੇ ਵਿੱਚ 49 ਚੱਕ ਜੀ ਸਾਰੇ ਜੱਟ ਸੀ ਅੱਛਾ ਮਤਲਬ ਇਹ ਕਿੱਥੋਂ ਆਏ ਸੀ ਇਹ ਜੱਟ ਇਹ ਉੱਥੋਂ ਹੀ ਜਲੰਧਰ ਸਾਰਾ ਜਲੰਧਰ ਆਇਆ ਸੀ ਜਲੰਧਰ ਹੀ ਸਾਰਾ ਇੱਥੇ ਕਿਹੜੇ ਕਿਹੜੇ ਪਿੰਡਾਂ ਦੇ ਸੀਗੇ ਇਹ ਜੱਕੋਪੁਰ ਰਾਪੁਰ ਅਤੇ ਫਤਿਹਪੁਰ ਅਤੇ ਇਹ 5-4 ਜਾਤਾਂ ਇੱਥੇ ਅਤੇ ਮਢਾਲੇ ਦੇ ਮਢਾਲਾ ਵੀ ਸੀ ਅੱਛਾ ਮਢਾਲੇ ਸੀ ਨਾ ਨੱਥੇ ਕੇ ਇਹ ਵੀ ਉੱਥੇ 4-5 ਜਾਤਾਂ ਆਏ ਆਏ ਸਾਰੇ ਮੁਸਲਮਾਨ ਹੀ ਮੁਸਲਮਾਨ ਫਿਰ ਇਕੱਠੇ ਹੋ ਗਏ ਆਪਸ ਮੇਂ ਰਿਸ਼ਤੇਦਾਰੀਆਂ ਹੋ ਗਈਆਂ ਹੁਣ ਇਕੱਠੇ ਹੀ ਹੈ ਸਾਰੇ
ਤੇ ਇਹ ਜਿਹੜਾ 49.5 ਐਲ ਸੀ ਦਾ ਜੀ, ਇਹਦੇ ਆਸੇ-ਪਾਸੇ ਕਿਹੜੇ-ਕਿਹੜੇ ਪਿੰਡ ਸੀ? ਇਹਦੇ ਆਸੇ-ਪਾਸੇ ਜੀ ਮਗਰਵਾਲ ਦੇ ਪਾਸੇ ਕਰਨਾਣੇ ਤੇ ਬਗਿਆਣੇ ਤੇ ਗੁਨੋ 58.5 ਐਲ ਪੱਟੀਆਂ ਦਾ ਤੇ ਇਧਰ 47 ਅੱਗੇ 48 ਤੇ ਅੱਗੇ 46 ਤੇ 50-12 ਐਲ ਤੇ 50-55 ਐਲ ਤੇ ਆਪਣਾ ਮਲਗਦੇ 22 ਜਲੀਗਾਲੀ ਫਿਰ ਅੱਗੇ ਆ ਜਾਓ ਇਹ ਕਰਨਾਣੇ ਤੇ ਸੀ ਪਲਾਟ ਬੰਬਾ ਇਹ ਚਾਰ ਸੀ ਤੇ ਇਹ ਸਾਰੇ ਮੁਸਲਮਾਨਾਂ ਦੇ ਪਿੰਡ ਸੀ ਸਾਰੇ ਮੁਸਲਮਾਨਾਂ ਨਹੀਂ ਸਿੱਖਾਂ ਦੇ ਪਿੰਡ ਵੀ ਆਸੇ ਪਾਸੇ ਸਿੱਖਾਂ ਦੇ ਪਿੰਡ ਥੋੜ੍ਹੇ ਥੋੜ੍ਹੇ ਸਿੱਖ ਸੀ ਕਿਹੜੇ 46 ਚ ਤੇ 47 ਚ ਤੇ 48 ਚ ਸਾਡੇ ਹੈ ਨਹੀਂ ਸੀ ਅੱਛਾ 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 ਸਾਡੇ ਦੋ ਘਰ ਰਾਈਆਂ ਦੇ ਸੀ ਉਹ ਕਿਵੇਂ ਆ ਗਏ ਉਹਨਾਂ ਨੂੰ ਮਿਲੇ ਮਰਬੇ ਫੌਜ ਚ ਜਦੋਂ ਉਹ ਰਿਟਾਇਰ ਹੋਏ ਉਹਨਾਂ ਨੂੰ ਇੱਕ ਇੱਕ ਮਰਬਾ 3-3 ਕਿੱਲੇ ਇੱਥੇ ਪੈ ਗਏ ਉਹ ਤਾਂ ਸਾਡੇ ਪਿੰਡ ਆ ਗਏ ਰਾਈ ਇੱਕ ਦਾ ਇੱਕ ਹਵਾਲਦਾਰ ਸੀ ਇੱਕ ਦਾ ਪਤਾ ਨਹੀਂ ਉਹ ਕਿਹੜਾ ਸੀ ਇਹਨਾਂ ਦੋਵਾਂ ਨੂੰ ਉੱਥੇ ਪੈਲੀ ਪਈ ਹੋਰ ਨਹੀਂ ਸੀ ਰਾਈ ਕੋਈ ਸਾਰੇ ਜੱਟ ਸੀ ਦੇ ਬਾਕੀ ਤੇ 50-5 ਐਲ ਦੇ ਸਾਰੇ ਹੀ ਰਾਈ ਸੀ ਅੱਛਾ ਉਹ ਕੋਈ ਮਦਾਰੀਆਂ ਸੀ ਪਤਾ ਨਹੀਂ ਕਿਹੜੇ ਜ਼ਿਲ੍ਹੇ ਸੀ ਅੱਛਾ ਉੱਥੋਂ ਦੇ ਸੀ ਤੇ ਸਿੱਖਾਂ ਦੇ ਕਿਹੜੇ ਪਿੰਡ ਦੱਸੇ ਤੁਸੀਂ ਸਿੱਖਾਂ ਦੇ 47 ਥੋੜ੍ਹੇ ਘਰ 48 ਚ ਥੋੜ੍ਹੇ ਘਰ ਤੇ 46 ਚ ਵੀ ਥੋੜ੍ਹੇ ਘਰ ਅੱਛਾ ਥੋੜ੍ਹੇ ਥੋੜ੍ਹੇ ਜਿਹੜੀ 47 ਸੀ ਇੱਥੇ ਵਧਾਵਾ ਸੀ ਬਹੁਤ ਤਕੜਾ ਬੰਦਾ ਰਹਿੰਦਾ ਸੀ ਉਹਦੇ ਸੀ 5-7 ਮਰਬੇ ਸਭ ਤੋਂ ਵੱਡਾ ਜ਼ਿਮੀਂਦਾਰ ਜਿਹੜਾ ਸੀ ਦਾ ਵਧਾਵਾ ਸਿੰਘ ਸੀ ਵਧਾਵਾ ਸਿੰਘ ਤੇ 47-5 ਐਲ ਦਾ ਸੀ ਉਹ ਹਾਂ 47 ਦੇ ਅੱਛਾ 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 ਤੇ ਤੁਸੀਂ ਜਾਂਦੇ ਵੀ ਹੋਣੇ ਉਹਨਾਂ ਪਿੰਡਾਂ ਦੇ ਵਿੱਚ ਜਾਂਦੇ ਰਹੇਗੇ ਅੱਛਾ ਹਾਂਜੀ ਆਪ ਜਾਂਦੇ ਰਹੇ ਵਧਾਵਾ ਸਿੰਘ ਨਹੀਂ ਵੇਖਿਆ ਅੱਛਾ ਮੈਂ ਖੁਦ ਕਿਹੋ ਜਿਹਾ ਬੰਦਾ ਸੀ ਦਾ ਬਹੁਤ ਤਕੜਾ ਜਵਾਨ ਸੀ ਤੇ ਸਾਣਾ ਨਹੀਂ ਸੀ ਆਉਂਦਾ ਜਿੰਨਾ ਚਿਰ ਉਹਦੀ ਇਜਾਜ਼ਤ ਨਾ ਲੈਣ ਉਦੋਂ ਆਉਂਦੇ ਜਦੋਂ ਕਦੇ ਆਓ ਅੱਛਾ ਜਦੋਂ ਕਤਲ ਹੁੰਦਾ ਸੀ ਉਦੋਂ ਆਉਂਦੇ ਸੀ ਤੇ ਦੂਸਰੇ ਜਿਹੜੇ ਆ ਨੇੜੇ ਤੇੜੇ ਬੁਰੀ ਕਰ ਲਈ ਕਿਸੇ ਦਾ ਡਾਕਾ ਮਾਰ ਲਿਆ ਕਿਸੇ ਤੂੜੀ ਚੱਕ ਲਈ ਕਿਸੇ ਪੱਠੇ ਵੱਲ ਲੈ ਇਹ ਉਹਨੇ 8 ਦਿਨੀ ਬਹਿਣਾ ਏਦਾਂ ਅੱਛਾ ਆਏ ਨੂੰ ਮੂੰਹ ਕਰਕੇ ਏਦਾਂ ਉੱਤੋਂ ਉਤਰੇ ਹੋਣਾ ਚੁਬਾਰੇ ਤੋਂ ਤੇ ਨਾਲ ਦਾ ਹੁੰਦਾ ਸੀ ਉਹ ਮੂਹਰੇ ਇੱਥੋਂ ਤਾਂ ਹੁੰਦਾ ਪਿੱਛੇ ਬਾੜ ਤੇ ਉਹਨੇ ਐਂ ਬਹਿਣਾ ਉਹਨੇ ਕਹਿਣਾ ਹਾਂਜੀ ਆ ਗਏ ਜੀ ਸਰਦਾਰ ਸਾਹਿਬ ਤੇ ਆ ਜਾਓ ਸਾਰਿਆਂ ਨੇ ਇਕੱਠੇ ਹੋਣਾ ਹਾਂਜੀ ਹਾਂ ਬਈ ਤੂੰ ਨੁਕਸਾਨ ਕੀਤਾ ਇਹਨਾਂ ਦਾ ਉਹਨੇ ਜੀ ਚੁੱਪ ਕਰ ਉਹਨੂੰ ਕਹਿੰਦਾ ਸੱਚ ਦੱਸ ਦੇ ਅੱਛਾ ਉਹਨੇ ਕਹਿਣਾ ਜੀ ਹੋ ਗਿਆ ਜਾਂਦਾ ਤੈਨੂੰ ਬਾਤ ਤੇ ਜੇ ਮਾਰਦਾ ਝੂਠ ਤੇ ਫਿਰ ਉਹਨੇ ਜਾਣਾ ਕਿਵੇਂ ਬਈ ਰਾਤ ਨੂੰ ਜਾਣਾ ਪਿੰਡਾਂ 'ਚ ਅੱਛਾ ਮੇਲਾ ਐਡਾ ਨਵਾਬ ਆਉਂਦਾ ਰਾਤ ਨੂੰ ਪਿੰਡਾਂ 'ਚ ਜਾਣਾ ਪੁਰਾਣੇ ਲੀੜੇ ਕੱਪੜੇ ਪਾ ਕੇ ਜੁੱਤੀ ਪੁਰਾਣੀ ਤੇ ਜਾਣਾ ਰੂੜੀਆਂ 'ਚ ਅੱਛਾ ਕਿਵੇਂ ਵੀ ਬੁੜੀਆਂ ਤੋਂ ਪਤਾ ਲੱਗਦਾ ਨਾਲੇ ਤੋਂ ਟੱਟੀ ਫਿਰਦੀ ਉਹਨਾਂ ਨੇ ਕਰਨਾ ਲੀ ਲੋਇਆ ਨਹੀਂ ਫਲਾਨਾ ਜਿਹੜਾ ਉਹਨੇ ਪੱਠੇ ਚੰਗੇ ਭਲੇ ਵੱਡੇ ਤੂੜੀ ਉਹਨਾਂ ਦਾ ਕੁੱਪ ਚਾਰ ਗਿਆ ਤੇ ਵਧਾਵਾ ਸ਼ਿਆਂ ਕੋ ਮੁੱਕਰ ਗਿਆ ਉਹਨੇ ਉੱਥੇ ਲਿਖ ਲੈਣਾ ਜਦੋਂ ਮੁੜ ਕੇ 8 ਜਿਹੜੀਆਂ ਉਹਨਾਂ ਨੂੰ ਪੜ ਲੈਣਾ ਵਾਹ ਜੀ ਉਹਦੇ ਕੋਲ ਬੜਾ ਤਰੀਕਾ ਸੀ ਦਾ ਗੱਲਾਂ ਕੱਢਣ ਦਾ ਹਾਂਜੀ ਉਹ ਇਦਾਂ ਕਰਦਾ ਸੀ ਤੇ ਜੇ ਕਿਸੇ ਦਾ ਕੋਈ ਮੰਨ ਲੈਂਦਾ ਸੀ ਸਜ਼ਾ ਕੀ ਦਿੰਦਾ ਸੀ ਉਹ ਸਜ਼ਾ ਵੀ ਆਪ ਹੀ ਦਿੰਦਾ ਸੀ ਆਪ ਹੀ ਕੀ ਜੇ ਕੋਈ ਝੂਠ ਮਾਰ ਦੇਵੇ ਤੇ ਉਹਦੇ ਕੋਈ ਚੀਜ਼ ਲੱਭ ਜੇ ਉਹਨੇ ਫਿਰ ਕਹਿਣਾ ਹਾਂ ਬਈ ਤੇਰਾ ਸਬੂਤ ਹੋ ਗਿਆ ਚੀਜ਼ ਉਹ ਤੇਰੇ ਕੋਲ ਹੈਗੀ ਆ ਜਿਹੜਾ ਲਿਫਕਾ ਉਹ ਬੈਠਾ ਹੀ ਹੁੰਦਾ ਸੀ ਉਹਨੇ ਐਂ ਲਿਖਣਾ ਉਹਦੇ ਕੋਲ ਬੈਤ ਹੁੰਦਾ ਸੀ ਉਂਗਲ ਦਾ ਅੱਛਾ ਤੇ ਮੁੱਠ ਲੱਗੀ ਸੀ ਉਹਨੇ ਇੱਕ ਇੱਧਰ ਮਾਰਨਾ ਆ ਰੀੜ੍ਹ ਦੀ ਹੱਡੀ ਦੀ ਇੱਕ ਇੱਧਰ ਅੱਛਾ ਨਾਲ ਹੀ ਮਾਸ ਕੱਪੜੇ ਦੇ ਸਣੇ ਆ ਜਾਣਾ ਉਹਨੇ ਕਹਿਣਾ ਰੋਜ਼ ਅਸ਼ਰ ਨੂੰ ਜਦੋਂ ਤੂੰ ਰੱਬ ਦੇ ਪੇਸ਼ ਹੋਇਆ ਤੇ ਤੈਨੂੰ ਅੱਲਾ ਨੇ ਪੁੱਛਣਾ ਇਹ ਉਹਨੇ ਕਹਿਣਾ ਜੀ ਵਧਾਵਾ ਸੀ ਉਹਨੇ ਇਨਸਾਫ ਕੀਤਾ ਵਾਹ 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 ਮਨਤਾ ਉਹਦੀ ਪੂਰੀ ਸੀ ਮੁਸਲਮਾਨ ਵੀ ਉਹਦੇ ਫੈਸਲੇ ਨੂੰ ਮੰਨਦੇ ਸੀ ਤੇ ਸਿੱਖ ਵੀ ਮੰਨਦੇ ਸੀ ਅੱਛਾ ਹੁਣ ਥੋੜਾ ਜਿਹਾ ਤੁਸੀਂ ਇਹ ਦੱਸੋ ਆਪਦੇ ਬਾਰੇ ਚ ਵਿੱਚ ਕਿ ਜਿਸ ਵੇਲੇ ਤੁਸੀਂ ਜ਼ਾਹਿਰ ਹੈ ਥੋੜ੍ਹੇ ਵੱਡੇ ਹੋਏ ਹੋਵੋਗੇ ਅਤੇ ਉਸ ਵੇਲੇ ਸਕੂਲ ਜਾਣ ਵੀ ਸ਼ੁਰੂ ਕੀਤਾ ਹੋਣਾ ਹਾਂਜੀ ਅਤੇ ਕਿਹੜੇ ਸਕੂਲ ਪੜ੍ਹਦੇ ਰਹੇ ਪੜ੍ਹੇ ਹੈ ਤੁਸੀਂ ਪਹਿਲਾਂ ਜੀ ਸਕੂਲ ਸਾਡੇ ਪਿੰਡ ਸੀ ਉਹਦਾ ਨਾਂ ਸੀ ਉਮਰਦੀਨ ਮਾਸਟਰ ਕਿੰਨਵੀਂ ਤੱਕ ਸਕੂਲ ਸੀ ਤੁਹਾਡੇ ਪਿੰਡ
तीसरी चौथी तक बस। अच्छा, चार जमातां? चार जमातां ने। ते पढ़ावा इको ही सी? इको मास्टर सी। इको ही मास्टर उमरदीन। उमरदीन ये कमेटी भी करदा सी देसी चीजां। ते तला सी, तला दे नाल दो कोठड़ियां बना लिया। ते उत्थे उहने पढ़ाउणा। जो बच्चे निके निके आने ना तो उन्हें वेखना तो गिद्दा लगियां ते मूंह लिबड़े ते बुरे हाल देसी पिछड़े काम सारे सीधे लोग उन्हें कहना इधर आओ इधर आओ इधर आओ इधर तला थे उधर मैया पहले तो तला खुला थी उतो पानी ले लेके तो मूंह तो आया मार मार सारे न्याणे दे गिद्दा लौड़ियां मूंह तो पहले शीशा बखाना उन्हें कहना आए को लगिया भाई ये करो तो के लिया इधर वो तो रहा तो के मुड़ के रुमाल आ देना पूंज के मुड़के कहना वेखा ऐदा होना ऐदा पढ़ाया होना लोगों ने फिर हौली हौली वो बच्चे खिंच गए। बहुत चंगा बंदा सी बहुत चंगे ही लोग बहुत सी उन्होंने फिर मुँह धो के आना फिर जब बाबा दूसरी छोड़ गए उन्होंने कहा लो इधर आओ भाई हाँ तो मुँह धो के नहीं आना कल्ला नहा के भी आना फिर उन्होंने सरकार जाना अम्मी हाँ मैं नुहा दे वो फिर नहा नुहा के तेल छेल ला के ऐदा उन्होंने लोगों ने पढ़ाया सानू तो उदो पढ़ता ही कोई नहीं सी उड़ंजा चक के जीनिया वालिया का बहुत वड्डा घर सी रापुर के उन्होंने खाता आ गया तो वह कहते जाओ शेर के मुंडे को पढ़ा के लिया। अच्छा वो मेरे को आ गया मैंने कहते जी खात भर दे मैं क्या बाबा ये खात होर कोई भी नहीं पढ़ना अपने पिंड पढ़ा ही कोई नहीं मैं क्या ठीक है वो मैं जनाब देखिया नसर तो पहले वे निगाह फेरी तो जितों ना पता लगे पिछों हिसाब ला के भी इदा क्या वो सारी नजर पढ़ के सुनाती मैं कहा लो जी उन्हें कहा वेरी गुड। अच्छा तीन जमात इतने की थी है? अच्छा तो मुड़के जी गुनो 58 पैल डाल सी पांच हजार 58 पांच हजार। अच्छा वो भी मुसलमाना दा पिंड सी? मुसलमाना दा ऐसे पट्टी पट्टी सी लोकल लोकल दो दो तीन तीन मरबे उत्थे किन्नवीं तक सी स्कूल? उत्थे 8वीं तक। 8वीं तक वो असीं उत्थे पढ़ लाता ते 8वीं ताई मनी चल जाता मुंडे उन्हें बड़े तगड़े तगड़े जागलिया दे ते 80 बच्चे मुंडे जेडे मैं ना उन्हें कहना मास्टर ने इन्हों सबक नहीं आया इन्होंने माँ कुट बई राजा डंडा वो माँ कुटदा एक दिन मैं कहा मेरिया बाहवा नहीं कम कर दिया ते मैं तो थक गया ते तुसी यों करो भी आप भी कुटिया करो ते मैं भी कुटिया करो। अच्छा नहीं कुटदे कदो सी उन्होंने आंदा नहीं सी सब उम्र ज्यादा हो गई मगज खराब हो गए लोटे मगज तो आना की सी सही है सही वो फिर इदा करदिया करदिया ते 8 पास कीतिया सन 50 तुसी 8 पढ़ के ते फिर छड़ दिता होएगा काम? हाँ जी। की वजह की बनी? वजह ये बनी भाई मैं सलवार नहीं पाई जिंदगी बाहर रगड़ा वो थे मैं जो तो नॉर्मल ते गए लोधी सी तो ये हो ही नॉर्मल सी अपने अपने कमालिए बस पाकिस्तान च इंडिया च वो थे जनाब गुन्नो च सद लिया उन्हें क्या हाँ मुंडे कर लो नॉर्मल असि 5-7 जने गए दो तीन बंबे चो एक मैं इतों रंजा चो कुछ इधर सी फ्लैट चो इधर 4-5 बंदे गए उत्थे कमालिए गए थे असि जाके उत्थे जरा रह पे कमालिए आखे जी परसों दाखला हाँ ठीक है जो परसों आई तो असि चले गए जो उत्थे गए दफ्तर ते वो एक निकलिया मैं कहा हाँ भाई ये लोधी साहब आखिर जी आने वाले अच्छा तुम मैं असि 58 वाले गुनो के तालबे मैं तो असि दाखिल होना आगे ठीक है उन्हें चुन लोधी साहब आ गए लोधी साहब आ गए तो जो बह गए तो असि पेश हुए उन्हें कहा हाँ भाई 58 वाले गुनो मैं हाजिर जनाब उन्हें कहा बशीर आनंद वद शेर मोहम्मद मैं माया जनाब हाजिर हाँ उन्हें कहा बगैर नॉर्मल तो मास्टर कोई लोड़ नहीं नॉर्मल दी तो फिर मैं क्या वजह अगर वजह ठीक है जो को मैं कहता मैं कहा मैं नहीं मैं तो पढ़ना अगर ठीक है पढ़ ला वो मुंडे भी दाखिल हो गए तो मैं नहीं दाखिल कर लगा तो मास्टर निकलिया एक एडा सलवार पाई तो मैं कहा हाँ भाई जो ना तुम कि अगर मैं मास्टर हाँ मैं की करना अगर मैं पढ़ा इतने मैं कितों का
आखे मैं भी इतों का ही हाँ कमालिए इतें ही पढ़ा मैं पैसे किन्ने तनखा आखे 7 रुपये फायदा तो कोई नहीं मैं क्या फायदा है कि सलवार पानी पौ साइकिल लेना पौ फिर कच्चिया राह पढ़ा जाना पौ कि तिल के लत टुटी अच्छा अच्छा ये दसो कि जिस वेले 47 की वंड हुई है हाँ जी उजाड़े जड़े पे हाँ जी ते आसे पासे पिंडां दे की हालात सी उस वेले पिंडां दे विच सुन ते खौफ ते डर ओए होए क्यों नहीं सी रात नू ना जे इधरों खड़कोया ना ते दुनिया भज गई पिंड चों जाके चोरा चल लम्बे पै जाना ਤੁਹਾਡਾ ਤਾਂ ਪਿੰਡ ਮੁਸਲਮਾਨਾਂ ਦਾ ਸੀ ਤੁਸੀਂ ਵੀ ਡਰਦੇ ਸੀ ਤੇ ਵੀ ਡਰੀ ਜਾਂਦੇ ਸੀ ਕਹਿੰਦੇ ਆਉਂਦੇ ਸਿੱਖ ਅੱਛਾ ਤੇ ਉਹ ਆਉਣੀ ਮਿਲਟਰੀ ਬਈ ਬੰਦੇ ਲੈਣ ਜਿਹੜੇ ਰਹਿ ਕੋਏ ਤੇ ਅੱਗੋਂ ਪੋਲ ਸੀ ਚਾਤਾ ਉਹ ਐਡੇ ਕਾਰੀਗਰ ਸੀ ਪੱਟੇ ਲਿਆ ਉਹਨਾਂ ਪੱਟੇ ਦਾ ਕਹਿੰਦੇ ਉੱਤੇ ਲਗਾ ਜਾਣਾ ਜੀਪ ਲਗਾਰ ਉਹ ਬੰਦੇ ਜਿਹੜੇ ਰਹਿ ਸੀ ਅੱਛਾ ਸਹੀ ਤੇ ਜਿਹੜੇ ਆਸੇ ਪਾਸੇ ਸਿੱਖਾਂ ਦੇ ਪਿੰਡ ਸੀ ਉੱਥੇ ਕੀ ਹੋਇਆ ਉੱਥੇ ਜਿਹੜੇ ਸੀ ਨਾ ਆ ਦੁਕਾਨਾਂ ਪਾਈਆਂ ਲਾ ਲਏ ਇਹ ਜਿਹੜਾ ਅੰਗਰੇਜ਼ ਸੀ ਨਾ ਇਹਨੇ ਮੁਸਲਮਾਨ ਨੂੰ ਨਾ ਤਾਂ ਮਸ਼ੀਨ ਲਾਉਣ ਦਿੱਤੀ ਸੁਣ ਲਓ ਗੱਲਾਂ ਏਡੀ ਕਚਰੀ ਕੌਮ ਸੀ ਨਹੀਂ ਇਹ ਇਹ ਥੋੜ੍ਹਾ ਜਿਹਾ ਦੱਸੋ ਸਾਨੂੰ ਹਾਂਜੀ ਕਿ ਜਿਹੜੇ ਆਸੇ ਪਾਸੇ ਸਿੱਖਾਂ ਦੇ ਪਿੰਡ ਸੀ ਤੇ ਜਿਹੜੇ ਹਾਂਜੀ ਉਹਨਾਂ ਨਾਲ ਤੁਹਾਡੀ ਵੀ ਵਾਕਫੀਅਤ ਹੋਊਗੀ ਕੋਈ ਨਾ ਕੋਈ ਹੋਊਗੀ ਜਿਵੇਂ ਇਹ ਤੁਸੀਂ ਦੱਸਿਆ ਕਿਹੜਾ ਸਰਦਾਰ ਦੱਸਿਆ ਸੀ ਫੈਸਲੇ ਕਰਦਾ ਸੀ ਜਿਹੜਾ ਵਧਾਵਾ ਸਿੰਘ ਜਿਹੜਾ ਇਹੋ ਜਿਹੇ ਲੋਕਾਂ ਦੀ ਵੀ ਕੋਈ ਖਬਰ ਮਿਲੀ ਕਿ ਉਹ ਉਹਨਾਂ ਨਾਲ ਕੀ ਬੀਤੀ ਉਹਨਾਂ ਨੂੰ ਮਾਰਤਾ ਕਿ ਵਧਾਵਾ ਸਿੰਘ ਕਿਵੇਂ ਮਾਰ ਉਹ ਤਾਂ ਜ਼ਰਾ ਦੱਸੋ ਕਹਾਣੀ ਕੀ ਸੀ ਉਹ ਜਦੋਂ ਸਾਰੀ ਦੁਨੀਆ ਇਕੱਠੀ ਹੋ ਗਈ ਤੇ ਉਹਨੇ ਫਸੀਲ ਕੀਤੀ ਸੀ ਕੀ ਕੀਤੀ ਸੀ ਫਸੀਲ ਇੱਕ ਬਣਾਈ ਸੀ ਕੰਧ ਕੰਧ ਕੀਤੀ ਚੋਰੀ ਘੋੜਾ ਭੱਜਾ ਤੇ ਆਪਣੇ ਘਰ ਦੇ ਦੁਆਲੇ ਜਾਂ ਪੂਰੇ ਪਿੰਡ ਦੇ ਦੁਆਲੇ ਵਿੱਚੋਂ ਮਿੱਟੀ ਲੈ ਕੇ 47 ਜਿਹੜਾ ਪਿੰਡ ਸੀ ਦਾ ਹਾਂ 47 47 5L ਵਧਾਵਾ ਸਿੰਘ ਨੇ ਆਪਣੇ ਪੂਰਾ ਜਿਹੜਾ ਪਿੰਡ ਸੀ ਤਹਿਸੀਲ ਬਣਾਈ ਉੱਥੇ ਜਿਹੜੀ ਹੈ ਕੰਧ ਬਣਾਤੀ ਕਿੰਨੀ ਉੱਚੀ ਬੈਠਾ ਸੀ ਉੱਤੇ ਅੱਛਾ ਚਵਾਰੇ ਤੇ ਕਿੰਨੀ ਉੱਚੀ ਕੰਧ ਬਣਾਈ ਸੀ ਕੰਧ ਬੰਦਾ ਚੜ੍ਹ ਨਹੀਂ ਸਕਦਾ ਅੱਛਾ ਬਚਣ ਵਾਸਤੇ ਹਾਂ ਤੇ ਇੰਨੀ ਛੇਤੀ ਬਣਾ ਕਿਵੇਂ ਲਈ ਕੰਧ ਉਹ ਬਣਾਈ ਗਿਆ ਪਹਿਲਾਂ ਹੀ ਕਿ ਅੱਛਾ ਉਹ ਲੋਕ ਪੁੱਛੇ ਕਿ ਉਹਨੂੰ ਖਬਰ ਪਹਿਲਾਂ ਆ ਗਈ ਅੱਛਾ ਇੰਨਾ ਵੀ ਉਹ ਜਾ ਨਹੀਂ ਸਕਿਆ ਉਹਨੇ ਕਿਹਾ ਵੀ ਖਬਰੇ ਇਹ ਸਾਡਾ ਇਲਾਕਾ ਆ ਜਾਏ ਅੱਛਾ ਇਹ ਦੱਸੋ ਨਾ ਜ਼ਰਾ ਫਿਰ ਅੱਛਾ ਕੰਧ ਬਣਾ ਲਈ ਉਹਨੇ ਕੰਧ ਬਣਾ ਲਈ ਤੇ ਹੇਠੋਂ ਜਿਹੜਾ ਸੀ ਪਾਸੇ ਅੰਦਰ ਬਾਹਰੋਂ ਉੱਥੇ ਅਸਲਾ ਦਾ ਬਤਾ ਅੱਛਾ ਅੱਛਾ ਨਹੀਂ ਜਦੋਂ ਅੰਦਰ ਕੋਈ ਟੱਪੇ ਵੀ ਤੇ ਅਸਲਾ ਚੱਲ ਜੀ ਉਹ ਬਾਰਿਸ਼ਾਂ ਹੀ ਇੰਨੀਆਂ ਰੱਬ ਨੇ ਪਾਈਆਂ ਕਿ ਪਾਣੀ ਜਿਹੜਾ ਸੀ ਨਾ ਪਿੰਡ ਦਾ ਘਰ ਦਾ ਪਿੰਡ ਦਾ ਉਹ ਕੰਧਾਂ 'ਚ ਵੱਜਣ ਲੱਗ ਪਿਆ ਅਤੇ ਬਾਹਰੋਂ ਵੀ ਕੰਧਾਂ 'ਚ ਉਹ ਢਿੱਲੀਆਂ ਹੋ ਗਈਆਂ ਮੁੜ ਕੇ ਲਾਲਾ ਲਾਲਾ 15 ਦਿਨ ਬੈਠੇ ਰਹੇ ਮਾਰਿਆ ਇੱਕ ਦਿਨ ਧੱਕਾ ਤੇ ਜਾਤੀ ਕੀ ਬਾਹਰੋਂ ਬੰਦਿਆਂ ਨੇ ਧੱਕਾ ਮਾਰਿਆ ਅੱਛਾ ਜੋ ਅੱਗੋਂ ਉਹਨਾਂ ਨੇ ਮੁਕਾਬਲਾ ਵੀ ਕੀਤਾ ਮੁਕਾਬਲਾ ਉਹਨਾਂ ਨੇ ਕਾਹਦਾ ਕਰ ਲੈਂਦੇ ਉਹਨਾਂ ਕੋਲ ਕੀ ਸੀ ਅੱਛਾ ਗੋਲੀ ਚਲਾਉਂਦਾ ਰਿਹਾ ਅੱਛਾ ਡਾਕਟਰ ਜਾਣ ਨਾ ਮਾਰਨ ਵਿੱਚ ਅੱਛਾ ਮੈਨੂੰ ਉੱਥੇ ਫਾਇਰ ਕੱਢਣਾ ਤੇ ਲੋਕਾਂ ਨੇ ਫਿਰ ਨਹੀਂ ਹਟੇ ਉਹਨਾਂ ਨੇ ਆਪਦਾ ਜ਼ੋਰ ਲਾਈ ਜਾਣਾ ਨਾ ਢੱਟੀ ਜਿੱਦਣ ਫਿਰ ਢਹਿ ਗਈ ਉਦਣ ਉਹਨਾਂ ਨੂੰ ਕੀ ਕਰਨਾ ਸੀ ਉਹਨਾਂ ਨੂੰ ਪਤਾ ਮੁਲਕ ਦਾ ਇੱਥੇ ਪਤਾ ਨਹੀਂ ਲੱਗਦਾ ਉਹ ਮੁੜ ਕੇ ਬੰਦੇ ਪੈ ਗਏ ਪਾਸੇ ਵਾਲੇ ਵਿਗਿਆਨੇ ਕਰਨਾਣੇ ਸਾਰੇ ਉਹ ਇਕੱਠੇ ਹੋ ਗਏ ਵਧਾਵਾ ਸਿੰਘ ਦੀ 2 ਟੱਬਰ ਸੀ ਅੱਛਾ ਉਹ ਜਨਾਬ ਉਹਨੇ ਕਿਤੇ ਕਮਾਚ ਨਾ ਉਹਨੇ ਕਿਹਾ ਵੀ ਜੇ ਕੋਈ ਲੜਾ ਬਣ ਗਿਆ ਤੇ ਤੁਸੀਂ ਕਮਾਚ 'ਚ ਰਹਿਣਾ ਤੇ ਮਿਲਟਰੀ ਹੋਵੇ ਤੁਹਾਨੂੰ ਲੈ ਜੀ ਬੜਾ ਕਸਰਦਾਰ ਸੀ ਉਹਨੇ ਕਮਾ ਦਾ 10-15-20 ਕਿੱਲੇ ਦੀ ਗਿਆ ਉਹਦੇ ਵਿਚਾਲੇ ਬਣਾ ਕੇ ਨਾ ਜਗ੍ਹਾ ਕਮਾ ਐਂ ਕੀਤਾ ਸਾਨੂੰ ਕੀ ਪਤਾ ਜੀ ਅੱਛਾ ਮੈਨੂੰ ਦਵਾਈ ਲਗਾ ਦਾ ਲੈਜੰਦ ਜਿਵੇਂ ਮੈਂ ਮਾਲ ਚਾਰਨਾ ਅਤੇ ਕਮਾਚ 'ਚ ਨਹੀਂ ਮਰਨਾ ਮੈਂ ਕਿਹਾ ਕਮਾਚ 'ਚ ਕੀ ਬਾਲੂ ਆਉਂਦਾ ਉੱਥੇ ਚੈੱਕ ਨਾ ਬੈਠਾ ਹੋਵੇ ਉਹਦਾ ਮਰਿਆ ਹੀ ਆ ਤੁਹਾਨੂੰ ਉਹਨੇ ਮਾਰ ਦੇਣਾ ਉਹਦੇ ਕੋਲ ਕੁਛ ਨਹੀਂ ਤੇ ਨਰਮਾ ਚਾਰੋ ਨਰਮੇ ਦੀ ਜ਼ਰੂਰਤ ਸੀ ਕਮਾਦਾਂ ਦੀ ਅਸੀਂ ਬੱਕਰੀਆਂ ਨਰਮਿਆਂ ਛੱਡੀ ਫਿਰਨੀਆਂ ਮੌਜਾਂ ਲੱਗੀਆਂ ਚਾਰਦੇ ਫਿਰਨੇ ਲਓ ਜੀ ਇੱਕ ਦਿਨ ਮੈਨੂੰ ਮੈਨੂੰ ਕਿਹਾ ਮੈਂ ਸੀਧਿਆ ਇਹਦਾ ਬਾਪ ਮੈਂ ਕਿਹਾ ਗੰਨਾ ਲਿਆ ਯਾਰ ਅੱਛਾ ਇਹ ਜਦੋਂ ਵੜਿਆ ਤਾਂ ਇਹਦੇ ਗੰਨਾ ਨਹੀਂ ਪਸੰਦ ਆਉਂਦਾ ਹੁੰਦਾ ਇਹ ਲੱਭਦਾ ਲੱਭਦਾ ਥੋੜ੍ਹਾ ਜਿਹਾ ਗਾਂ ਆਇਆ ਅਤੇ ਅੱਗੇ ਭਰਾ ਜਾਂ ਇਹਨੇ ਦੇਖਿਆ ਇਹਨੇ ਯਾਰ ਹੌਲੀ ਜਿਹਾ ਨਾ ਗਾਂ ਹੋਇਆ ਅਤੇ ਬੁੜੀਆਂ ਬੈਠੀਆਂ ਨਿਆਣੇ 4 ਬੈਠੇ ਅਤੇ ਬੁਰੇ ਹਾਲ ਅਤੇ ਆ ਜਿਹੜੇ ਕੰਧੇ ਉਹਨੇ ਕਿੱਦਾਂ ਦੇ ਬੈਠੇ ਬੁੜਿਆ ਮੈਨੂੰ ਮਜ਼ਾ ਉੱਥੇ ਤਾਂ ਬੁੜੀਆਂ ਬੈਠੀਆਂ ਲੱਭਿਆ ਪਤਾ ਨਹੀਂ 2 ਬੁੜੀਆਂ ਅਤੇ 4 ਜਵਾਕ ਅਤੇ ਉੱਥੇ ਖਤਾਨ ਬਣਾਇਆ ਅਤੇ ਉੱਥੇ ਚੁੱਲ੍ਹੇ ਅਤੇ ਆਟੇ ਅਤੇ ਲਾਲ ਪਾਲੇ
ਉਹ ਮੈਂ ਕਿਹਾ ਗੱਲ ਸੁਣੋ ਭਾਈ ਤੂੰ ਰਹਿਣ ਦੇ ਗੰਨੇ ਬਾਹਰੋਂ ਭਰ ਲਿਆ ਰਹਿਣ ਦੇ ਦਵਾ ਕਰ ਅਸੀਂ ਨਹੀਂ ਉੱਥੇ ਗਏ ਫਿਰ ਉਹਨਾਂ ਨੇ ਪੁੱਛਿਆ ਦੱਸਿਆ ਉਹ ਫਿਰ ਅੱਠਵੇਂ ਦਸਵੇਂ ਦਿਨ ਜਦੋਂ ਮੁੱਕ ਗਿਆ ਨਾ ਸਭ ਕੁਝ ਅਤੇ ਉੱਥੋਂ ਨਿਕਲੀਆਂ ਜਦੋਂ ਹੋਰ ਫਿਰ ਪੈ ਗਈ ਦੁਨੀਆਂ ਆਪੜ ਗਈ ਥਾਂ ਤਾਂ ਉਹ ਫਿਰ ਨਿਕਲੀਆਂ ਨਿਕਲ ਕੇ ਜਦੋਂ ਪਿੰਡ ਵੜੀਆਂ ਅਤੇ ਅਸੀਂ ਤੁਰੇ ਜਾਂਦੇ ਸੀ ਬਾਹਰ ਨੂੰ ਅਤੇ ਮੈਂ ਕਿਹਾ ਆਹ ਕੌਣ ਆ ਬਾਈ ਲਿਬੜੀਆਂ ਬੁਰੇ ਹਾਲ ਉਹ ਆਉਂਦੀਆਂ ਵੇ ਪੁੱਤਰਾ ਹਾਂ ਇੱਥੇ ਗੁਲਾਮ ਅਹਿਮਦ ਚੌਂਕੀ ਦਾ ਮਾਖਵਾ ਸੀ ਉਹਦੇ ਪੋਤਾ ਭਤੀਜੇ ਆਖੇ ਉਹ ਨਹੀਂ ਸਦੋ ਉਹ ਜਾਣ ਕੰਬੀ ਜਾਣ ਉਹ ਮੈਂ ਆਵਾਜ਼ ਮਾਰੀ ਮੈਂ ਤਾਇਆ ਬਾਹਰ ਆਈ ਤਾਇਆ ਆ ਗਿਆ ਮੈਂ ਕਿਹਾ ਕੌਣ ਉਹ ਪਿਆਰ ਦੇਣ ਵੇਲਾ ਤੇ ਵੀ ਆਉਣ ਲੱਗਾ ਉਹਨੇ ਪਿਆਰ ਦਿੱਤੇ ਉਹਨੇ ਕਿਹਾ ਪੋਤੋ ਤੁਸੀਂ ਆਖੇ ਚਾਇਆ ਚਾਚਾ ਸਕਵਾ ਚ ਇੰਨੀ ਉਮਰ ਗਾਲੀ ਉਹ ਕੌਣ ਸੀ ਬੁੜੀਆਂ ਵਧਾਵਾ ਸਿਆਉਂਦੀਆਂ ਬੀਵੀਆਂ ਅੱਛਾ ਉਹਨਾਂ ਕੋਲ ਦੋ ਦੋ ਜਵਾਕ ਉਹ ਫਿਰ ਘਰ ਲਿਆਂਦੀਆਂ ਉਹਨਾਂ ਨੂੰ ਲੀੜੇ ਬਦਲੇ ਲੀੜੇ ਬਦਲ ਕੇ ਵੀ ਇਹਦੇ ਲਾਓ ਅਤੇ ਅੱਗ ਲਾਓ ਅਤੇ ਉਹ ਨਵੇਂ ਪਾਓ ਨਵੇਂ ਪਾ ਮੁੜ ਕੇ ਜਨਾਬ ਉਹਨਾਂ ਨੂੰ ਖਵਾਇਆ ਪਿਆਇਆ ਫਿਰ ਕੋਠੇ 'ਤੇ ਬਾਬੇ ਲੱਭੂ ਕਾਨੂੰ ਪਤਾ ਲੱਗਿਆ ਸਾਡੇ ਪਿੱਛੇ ਸੀ ਉਹਨਾਂ ਨੇ ਕਿਹਾ ਅਸੀਂ ਤਾਂ ਨਹੀਂ ਛੱਡਣੇ ਨੂਰੂ ਉਹਨਾਂ ਨੇ ਕਿਹਾ ਅਸੀਂ ਤਾਂ ਮਾਰਨੀ ਆ ਤੁਹਾਡਾ ਉੱਧਰ ਬੜਾ ਨੁਕਸਾਨ ਕੀਤਾ ਮੈਂ ਜਿਹੜਾ ਹੋ ਗਿਆ ਅਸਰੇ ਇਹਨਾਂ ਨੂੰ ਕਾਨੂੰ ਮੈਂ ਇਹ ਬੰਦੇ ਆ ਵੀ ਇਹਨਾਂ ਨੂੰ ਮਾਰਨਾ ਮੁੜੀਆਂ ਇਹਨਾਂ ਨੂੰ ਹੁਣੇ ਵਗਦੀ ਇਹਨਾਂ ਨੇ ਕਹਿਣਾ ਨਾ ਅਸੀਂ ਜੀ ਅਸੀਂ ਨਹੀਂ ਹਟਣਾ ਮੈਂ ਕਿਹਾ ਆ ਜਾਓ ਫਿਰ ਅਸੀਂ ਅੱਠ ਸੀ ਚਾਰ ਤਾਏ ਦੇ ਚਾਰ ਵਾਹ ਜੀ ਵਾਹ ਅਸੀਂ ਕੋਠੇ 'ਤੇ ਚੜ੍ਹ ਕੇ ਪਾਸੇ ਬਹਿ ਗਏ ਮੈਂ ਜਿਹੜਾ ਆਇਆ ਤਾਂ ਹੁਣ ਲਾ ਦਿਆਂਗੇ ਆ ਜਾਓ ਅੱਛਾ ਫਿਰ ਕਿ ਨਹੀਂ ਆਉਣਾ ਇਹ ਤਾਂ ਡਰ ਗਈ ਇਹ ਤਾਂ ਉਹਨਾਂ ਨੇ ਕਿਹਾ ਚਾਚਾ ਆ ਗਿਆ ਉਹਨਾਂ ਉਹਨੇ ਸੀਵਾ ਪੁੱਤ ਉਹਨੇ ਕਿਹਾ ਸਾਡਾ ਜਿੱਥੇ ਚੁੱਲ੍ਹਾ ਸੀ ਅੰਦਰ ਕੋਠੀ 'ਚ ਕੰਧ ਨਾਲ ਅਤੇ ਉਹਦੇ ਨਾ ਐਂ ਕਰਕੇ ਕੰਧ ਚੱਕ ਕੇ ਅਤੇ ਕੰਧ ਨਾਲ ਮਲਾਈ ਹੈ ਉਹਦੇ ਵਿੱਚ ਖਜ਼ਾਨਾ ਅੱਛਾ ਸੋਨਾ ਚਾਂਦੀ ਰੁਪਈਏ ਅਤੇ ਉਹ ਚੁੱਲ੍ਹੇ ਦੇ ਨਾਲ ਪੱਟ ਕੇ ਨਾ ਗਦਾਲੇ ਨਾਲ ਅਤੇ ਉਹ ਕੱਢ ਲਿਆ ਉਹਦਾ ਕਹਿੰਦਾ ਅਸੀਂ ਨਹੀਂ ਚਾਹੀਦਾ ਉਹਨੇ ਪਹਿਲਾਂ ਵੀ ਕੁੜੀ ਆ ਕੇ ਰਾਤ ਨੂੰ ਨਿਆਣੇ ਸੌ ਗਏ ਉਹੀ ਨਾ ਮਾਰ ਦੇਣ ਉਹ ਫਿਰ ਲੱਭੂ ਕਹਿੰਦੇ ਘਰ ਜਾ ਵੜਿਆ ਉਹਨੇ ਗੱਲ ਕਰਵਾ ਉੱਥੋਂ ਲਿਆ ਉਹਨੇ ਸੌ ਪੱਟ ਕੇ ਫਲਾਣੇ ਤਾਂ ਇਹ ਭੱਜ ਗਏ ਗੱਡਾ ਜੋੜ ਕੇ ਇਹ ਉੱਥੋਂ ਲਿਆ ਚੰਗਾ ਮਾਲ ਅੱਛਾ ਅਤੇ ਇਹ ਆਪਦੇ ਆਏ ਲੱਗ ਗਏ ਦੂਸਰੇ ਤੀਸਰੇ ਦਿਨ ਮਿਲਟਰੀ ਸੀ ਉਹਦੇ ਨੇ ਚੜ੍ਹਾਤੀਆਂ ਉਹ ਚਲੇ ਗਈਆਂ ਅਤੇ ਇਹ ਫਿਰ ਇਹਨਾਂ ਨੇ ਗਾਵਾਂ ਬਲਦ ਮਹੀਆਂ ਲਏ ਉਹ ਦੂਸਰੇ ਵੱਡੇ ਦੇਸੀ ਮੈਨੂੰ ਮੈਂ ਕਿਹਾ ਤਾਇਆ ਵੇ ਵਿਹੜਾ ਭਰ ਲਿਆ ਕਿੱਡਾ ਵਿਹੜਾ ਆਉਂਦਾ ਇੱਕ ਨਹੀਂ ਲੈਣਾ ਪਰ ਅੱਛਾ ਇਹੋ ਜਿਹਾ ਮਾਲ ਜਿਹੜੇ ਲੁੱਟ ਕੇ ਲਿਆਏ ਉੱਥੋਂ ਸਿੱਖਾਂ ਦੇ ਪਿੰਡਾਂ 'ਚੋਂ ਉਹਦਾ ਲਿਆ ਅੱਛਾ ਉਹ ਤਾਇਆ ਦਾ ਇਹ ਨਹੀਂ ਲੈਣਾ ਪੁੱਤ ਸਿੱਧੇ ਬੰਦੇ ਪੁੱਤਾਂ ਨਹੀਂ ਖੋਰ ਜਨਾਬ ਮੇਰੀ ਉਹ ਅੱਜ ਦੋ ਮਰ ਗਏ ਸਵੇਰੇ ਇੱਕ ਮਰ ਗਿਆ ਪਰਸੋਂ ਇੱਕ ਮਰ ਗਿਆ ਅੱਛਾ ਉਹ ਆਪਦੇ ਜਿਹੜੇ ਉਹਨਾਂ ਦੇ ਉਹ ਵੀ ਗਏ ਸਫਾਈਆਂ ਹੋ ਗਈਆਂ ਮੈਨੂੰ ਉਹਦਾ ਸੁਣਾ ਇਹ ਤਾਂ ਤੁਸੀਂ ਬਹੁਤ ਚੰਗਾ ਕੰਮ ਕੀਤਾ ਜਿਹੜਾ ਉਹਨਾਂ ਨੂੰ ਬਚਾਇਆ ਵਧਾਵਾ ਸਿੰਘ ਦੀਆਂ ਜਿਹੜੀਆਂ ਬੇਵੀਆਂ ਨਾਲ ਉਹਨਾਂ ਦੇ ਨਿਆਣੇ ਸੀ ਹਾਂਜੀ ਬੱਚੀਆਂ ਜੋ ਬੁੜੀਆਂ ਸੀ ਬੁੜੀਆਂ ਨੂੰ ਕਹਿੰਦਾ ਮਾਰ ਲੂੰਗਾ ਲੜੇ ਤਾਂ ਬੰਦਾ ਬੰਦੇ ਨਾਲ ਲੜੇ ਤੇ ਉਹ ਜਿਸ ਵੇਲੇ ਜਾਣ ਲੱਗੀਆਂ ਹਾਂਜੀ ਉਹਨਾਂ ਨੇ ਆਪਣਾ ਸ਼ੁਕਰੀਆ ਤੇ ਮਿਹਰਬਾਨੀ ਤੇ ਬਹੁਤ ਕੀਤੀ ਅੱਛਾ ਦੁਆਵਾਂ ਦੀ ਜਾਂ ਰਾਤ ਆਹਾ ਕੀ ਕਹਿੰਦੀ ਆ ਕਦੇ ਚਾਚਾ ਗਾਮਿਆ ਤੇਰਾ ਅੱਲਾ ਭਲਾ ਹੀ ਕਰੇ ਗਾਂ ਵੀ ਇੱਥੇ ਹੀ ਤੇ ਅੱਲਾ ਤੇਰਾ ਭਲਾ ਕਰੇ ਜਿਹੜਾ ਤੂੰ ਸਾਡੇ ਨੇ ਕੀਤਾ ਕੋਈ ਨਹੀਂ ਕਰ ਸਕਦਾ ਏਡਾ ਭਲਾ ਕੀਤਾ ਉਹ ਫਿਰ ਮੁੰਡਾ ਗਭਰੂ ਹੋਇਆ ਕਿਹੜਾ ਵਧਾਵਾ ਸਿਆਉਂਦਾ ਜਿਹੜੇ ਉਹ ਨਾਲ ਬੱਚੇ ਸੀ ਦੇ ਨਾ ਚਾਰ ਇੱਕ ਮੁੰਡਾ ਵੱਡਾ ਸੀ ਏਡਾ ਉਹ ਫਿਰ ਹੋਇਆ ਜਵਾਨ ਅੱਛਾ ਉਹ ਫਿਰ ਬਣਾ ਕੇ ਨਾ ਆਹ ਪਰਮਟ ਇੱਧਰ ਆਇਆ ਉਹ ਚੌਂਕ 'ਚ ਆਇਆ ਅਤੇ ਮੈਂ ਕਿਹਾ ਵੀ ਕੌਣ ਆ ਆਖੇ ਵਧਾਵਾ ਸਿਆਉਂਦਾ ਮੈਂ ਕਿਹਾ ਤੇਰਾ ਭਲਾ ਜੇ ਇਹ ਉਹ ਜਿਹੜਾ ਨਾਲ ਸੀ ਉਹ ਮੈਂ ਉਹਦੇ ਨਾਲ ਸਲਾਮਾਂ ਲੈ ਕੇ ਮਿਲੇ ਮੈਂ ਹਾਂਜੀ ਇਹ ਤੁਸੀਂ ਵਧਾਵਾ ਸਿਆਉਂਦੇ ਬੇਟੇ ਆ ਕਿਹਾ ਅਤੇ ਮੈਂ ਕਿਹਾ ਤੂੰ ਤੁਸੀਂ ਨਿੱਕੇ ਨਿੱਕੇ ਸੀ ਜਦੋਂ ਇੱਥੇ ਆਏ ਹਾਂ ਤੁਹਾਨੂੰ ਤਾਂ ਅਸੀਂ ਮਾਰ ਦੇਣਾ ਸੀ ਅਸੀਂ ਬਚਾ ਲਿਆ ਮੈਂ ਨਾ ਮਾਰਿਓ ਤੇਰੀਆਂ ਅੰਮੀਆਂ ਦੋ ਅਤੇ ਤੂੰ ਸਾਰਾ ਦੱਸਿਆ ਉਹਨੂੰ ਦੱਸਿਆ ਉਹਨੇ ਜਿਹੜਾ ਮੇਰੀ ਸਾਡੇ ਘਰ ਆਇਆ ਤੇ ਅੱਛਾ ਸ਼ੁਕਰੀਆ ਅਦਾ ਕਰਨ ਤਾਏ ਦਾ ਤਾਏ ਨੂੰ ਸਲਾਮ ਕੀਤਾ ਬਹਿ ਕੇ ਉਹਨੇ ਕਿਹਾ ਵਾਹ ਉਹਦੇ ਨਾਂ ਦਾ ਤਾਂ ਨਹੀਂ ਪਤਾ ਹੋਣਾ ਨਹੀਂ ਉਹ ਫਿਰ ਜਨਾਬ ਇੱਥੇ ਮੁੱਛ ਰੱਖੀ ਡਾ ਨਾ ਅਤੇ ਮੈਂ ਕਿਹਾ ਤੁਸੀਂ ਕਿਵੇਂ ਆਏ ਅੱਗੇ ਆਪਦੇ ਮੇਰੇ ਬੇ ਵੇਖਣ ਲੈ ਲਾ ਸ਼ੌਕ ਫਿਰ ਬੰਦੇ ਗਏ ਨਾਲ ਉਹ ਫਿਰ ਪੈਲੀ ਦੇਖੀ ਅੱਛਾ ਮੈਂ ਕਿਹਾ ਇੱਥੋਂ ਸ਼ੁਰੂ ਹੁੰਦੀ ਤੁਹਾਡੀ ਬੈਠ
अगे अगे लगो वो ज्यो पांच सात मरबे वाले तो बड़ा खुश हो आंदा सानू इहदी ज्यादा जायदाद मिली। अच्छा ओके सही सही बहुत तगड़ा मुंडा है बहुत जवान सोहना मैं कह जवान तदे या सोहना उते मैया पशु खांदे पींदे खांदे बहुत सी इन्हां दे शादी करदे सी सिख तां तो पता ना इन्हां ने जदों मुछ वट देना ते दाढ़ी होनी ते 40-45 साल दा 40-45 साल दा उदो रिश्ता लैना उहदे च इक जां दो होणा वो फिर इन्हें पालने किमें इन्हों के शरीके बड़े होंगे जे कि चले गए ना हाँ भाई चौक जी कह देना पानी वढ़ना उन्हें कहना कितने वो मेरी बारी है उन्हें कहना मेरी बारी पर चल उत्थे मारना एक दिन गुरासा फिर खोल देना थाने नहीं जाना चकलो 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 चक के घर आ जाना एक रुमाली होंगी थी वो नहीं मैं वेखी सवार के पता नहीं सुची उन्होंने जमाने उन्होंने अग लाने ला के बेच दे देने ते उत्त सिर जोड़ के जनाब साबा बन देना ते घ्यो रा देना टीन ते दो पापा पे आई जाना ना कोई परेशान ना कोई पट्टियाँ कख भी नहीं तो जुड़ जाता सी निरा तो चर्ब सी। अच्छा ये दसो उस वेले ताड़ा पिंड सारा मुसलमाना दा ही सी दा हाँ जी पंजाब ही मुसलमान जिस वेले ब्याह शादियाँ या ਕੋਈ ਹੋਰ ਕੋਈ ਹੁੰਦੀ ਸੀ ਦੀ ਫੌਤਗੀ ਹੁੰਦੀ ਸੀ ਇਹ ਸਿੱਖ ਹੁੰਦੇ ਜਾਂਦੇ ਸੀ ਤੇ ਸਿੱਖ ਇੱਕੋ ਥਾਂ 'ਚ ਰਹਿੰਦੇ ਸੀ ਨਹੀਂ ਤੁਹਾਡੇ ਕੋਈ ਫੌਤਗੀ ਤੇ ਵਿਆਹਾਂ ਸ਼ਾਦੀਆਂ ਤੇ ਬੁਲਾਉਂਦੇ ਸੀ ਤੇ ਆਉਂਦੇ ਸੀ ਤੇ ਅਲੱਗਾ ਬਹਿੰਦੇ ਅੱਛਾ ਆਉਂਦੇ ਹੈ ਸੀ ਆਉਂਦੇ ਲਾਜ਼ਮੀ ਨਾਲ ਭਾਜੀ ਇਹਨਾਂ ਨਾਲ ਹੈਗੇ ਸੀ ਐਦਾਂ ਬੈਠੇ ਨਾ ਐਦਾਂ ਉਹਨਾਂ ਦੀ ਪੱਟੀ ਛੱਡ ਦੇਣੀ ਉਹਨਾਂ ਬਹਿ ਜਾਣਾ ਤੇ ਉਹਨਾਂ ਨੇ ਕਹਿਣਾ ਵੀ ਬਹੁਤ ਅਫਸੋਸ ਹੋਇਆ ਤੇ ਇਹ ਫੌਤ ਹੋ ਗਿਆ ਤੇ ਬੰਦਾ ਠੀਕ ਸੀ ਅੱਲਾ ਖੈਰ ਕਰੂਗਾ बंदा मारता भावा जवान मुंडा वो नहीं सी छड़दे कतल दा बदला कतल ते जे तकदीर मालिक दी बच्ची जवान ब्याही तो बिना कन्ने ਉਹਨਾਂ ਦੇ ਘਰ ਲੈ ਜਾਓ ਓਏ ਹੋਏ ਹੋਏ ਅੱਛਾ ਉਹ ਫਿਰ ਉੱਠ ਖੜਾਉਂਦੇ ਸੀ ਸਾਰਾ ਟੱਬਰ ਹੀ ਤੇ ਹੱਥਾਂ ਬੰਨ ਲੈਣਾ ਉਹਨੇ ਕਹਿਣਾ ਕੰਨੇ ਆ ਗਈ ਮਾਫ਼ ਤੁਹਾਨੂੰ ਅੱਛਾ ਕਤਲ ਮਾਫ਼ ਕਤਲ ਮਾਫ਼ ਇੰਨਾ ਮੰਨਦੇ ਸੀ ਬਹੁਤ ਚੰਗੇ ਬੰਦੇ ਤੇ ਚੋਰੀ ਫਿਰ ਪਤਾ ਜਾਣ ਲੱਗਿਆ ਕਰਨ ਨਾਲੇ ਤਾਂ ਉਹਨਾਂ ਨਾਲ ਸਲਾਮਾਂ ਲੱਗਣ ਨਾਲੇ ਕਤਲ ਮਾਫ਼ ਨਾਲੇ ਘਰੋਂ ਚੁੰਨੀ ਕੱਢ ਕੇ ਉਹਦੇ ਉੱਤੇ ਦੇਣੀ ਇੰਨਾ ਮੰਨਦੇ ਸੇਖਾ ਹਾਂ ਚੁੰਨੀ ਉੱਤੇ ਦੇਣਾ ਕਹਿੰਦਾ ਧਿਆਣੀ ਆ ਗਈ ਸਾਡੇ ਹਾਂਜੀ ਚਲੋ ਜੀ ਬਹੁਤ ਮਿਹਰਬਾਨੀ ਤੁਹਾਡੀ ਤੁਸੀਂ ਗੱਲਾਂ ਸਾਨੂੰ ਦੱਸੀਆਂ ਠੀਕ ਹੈ ਸਰ ਹਾਂਜੀ ਅਤੇ ਤੁਹਾਡੇ ਕੋਲ ਗੱਲਾਂ ਤਾਂ ਹੋਰ ਵੀ ਬਹੁਤ ਹੋਣੀਆਂ ਨੌਕਰੀਆਂ ਜੀ ਬਰਸਾਂ ਦੇਖੋ ਹੁਣ ਹਨੇਰਾ ਵੀ ਹੁੰਦਾ ਜਾਂਦਾ ਨਮਾਜ਼ ਪੜ੍ਹਨੀ ਮੈਂ ਤਾਂ ਕੁਰਾਨ ਖੋਲ ਲਿਆ ਸਾ ਬਸ ਨਮਾਜ਼ ਪੜ੍ਹ ਕੇ ਮੈਂ ਇਹਨੂੰ ਕਰ ਲਿਆ ਅੱਛਾ ਇੱਧਰ ਕਿਉਂ ਕਰਦਾ ਮੈਂ ਇੱਧਰ ਚਾਨਣ ਆਉਂਦਾ ਦੂਹੇ ਲੋ ਇੱਥੇ ਕੁਰਾਨ ਪੜ੍ਹਾਂਗੇ ਅਜੇ ਮੈਂ ਖਾਲੀ ਦੋ ਕਿ ਤਿੰਨ ਸੌ ਲਫ਼ਜ਼ ਪੜ੍ਹੇ ਅਤੇ ਮੁੰਡਾ ਖਾਲੀ ਕਿਹੜਾ ਆ ਗਿਆ ਕਿ ਬਾਹਰ ਬੰਦੇ ਤਿੰਨ ਸੌ ਦੀ ਜਾਂਦੇ ਮੈਂ ਕਹਿਰ ਆ ਪਤਾ ਨਹੀਂ ਉਹ ਮੈਂ ਕਿਹਾ ਆਉਣਾ ਚੱਲ ਤੂੰ ਭਾਜਾ ਉਹ ਫਿਰ ਇਸ ਸੋਹਰੀ ਦਾ ਨਾਂ ਲਿਆ ਮੈਂ ਕਿਹਾ ਬਾਬਾ ਉਹ ਆ ਗਏ ਮੈਂ ਫਿਰ ਟੁਕੜਿਆ ਕੁਰਾਨ ਟੱਪ ਕੇ ਰੱਖ ਦਿੱਤਾ ਚਲੋ ਅਰਸ਼ੇ ਦਾ ਆ ਕੇ ਉਹ ਆ ਗਏ ਤੈਨੂੰ ਸਾਦੇ ਤਾਂ ਆਇਆ ਮੈਂ ਠੀਕ ਹੈ ਸਰਕਾਰ ਚਲੋ ਮੈਂ ਫਿਰ ਆ ਗਿਆ ਭਾਈ ਚਲੋ ਜੀ ਬੜੀ ਮਿਹਰਬਾਨੀ ਤੁਸੀਂ ਆਪਣੀਆਂ ਗੱਲਾਂ ਜਿਹੜੀਆਂ ਸਾਡੇ ਨਾਲ ਸਾਂਝੀਆਂ ਕੀਤੀਆਂ ਔਰ ਇਹ ਜਿਹੜਾ ਵਾਕਿਆ ਜਿਹੜਾ ਤੁਸੀਂ ਸੁਣਾਇਆ ਜੀ ਵਧਾਵਾ ਸਿੰਘ ਦਾ ਅਗਰ ਉਹਨਾਂ ਦੇ ਕਿਸੇ ਖਾਨਦਾਨ ਚੋਂ ਕੋਈ ਬੰਦਾ ਸੁਣ ਰਿਹਾ ਹੋਵੇ ਕਿ ਉਹਨਾਂ ਨੇ ਇਹ ਜਿਹੜੇ ਸਾਡੇ ਨਾਲ ਬਜ਼ੁਰਗ ਸੀ ਦੇ ਇਹਨਾਂ ਦੇ ਖਾਨਦਾਨ ਨੇ ਕਿਵੇਂ ਬਚਾਇਆ ਉਹਨਾਂ ਨੂੰ ਵਧਾਵਾ ਸਿੰਘ ਦੀਆਂ ਜਿਹੜੀਆਂ ਬੀਵੀਆਂ ਜਿਹੜੀਆਂ ਸੀਗੀਆਂ ਉਹਨਾਂ ਦੇ ਪੁੱਤਾਂ ਨੂੰ ਉਹਨਾਂ ਦੇ ਔਲਾਦ ਨੂੰ ਬਚਾਇਆ ਇਹਨਾਂ ਨੇ ਅਤੇ ਇਹੋ ਜਿਹੇ ਲੋਕ ਵੀ ਹੈ ਸੀ ਉਸ ਵੇਲੇ ਜਿਹੜੇ ਜਾਨਾਂ ਬਚਾਉਣ ਵਾਲੇ ਸੀ ਦੇ ਕੁਛ ਜਾਨਾਂ ਲੈਣ ਵਾਲੇ ਵੀ ਹੈਗੇ ਸੀ ਦੇ ਲੇਕਿਨ ਸਲਾਮ ਹੈ ਐਸੇ ਲੋਕਾਂ ਨੂੰ ਜਿਹੜਾ ਨੇ ਇਹਨਾਂ ਨੇ ਲੋਕਾਂ ਦੀਆਂ ਜਿਹੜੀਆਂ ਜ਼ਿੰਦਗੀਆਂ ਜਿਹੜੀਆਂ ਬਚਾਈਆਂ ਅਤੇ ਇਹ ਇਹ ਜਿਹੜੇ ਲੋਕ ਨੇ ਇਹ ਐਸੇ ਲੋਕ ਨੇ ਕਿ ਜਿਹੜੇ ਸਾਡਾ ਕਹਿ ਲਓ ਕਿ ਫਖਰ ਨੇ ਜਿਨ੍ਹਾਂ ਨੇ ਉਹਨਾਂ ਜ਼ਮਾਨਿਆਂ ਦੀ ਇੱਕ ਐਸੀਆਂ ਕਹਾਣੀਆਂ ਸਾਨੂੰ ਸੁਣਾਈਆਂ ਜਿਨ੍ਹਾਂ ਨੇ ਸਾਡੀਆਂ ਅੱਖਾਂ ਵੀ ਖੋਲ੍ਹੀਆਂ ਉਸ 'ਤੇ ਮੁਹੱਬਤ ਨੂੰ ਵੀ ਦੱਸਿਆ ਅਤੇ ਬਹੁਤ ਸ਼ੁਕਰੀਆ ਜਨਾਬ ਤੁਹਾਡਾ ਬੜੀ ਮਿਹਰਬਾਨੀ ਓਕੇ ਜੀ